ਜ਼ਰੂਰੀ ਗੱਲ ਇਹ ਹੈ ਕਿ ਬੀਜੇਪੀ ਦੋਸ਼ ਲਾਉਂਦੀ ਸੀ ਲੀਡਰਾਂ ਤੇ ਇਹੀ ਪਾਰਟੀ ਦੇ ਸਾਡੀ ਤੇ ਕਿਹੜੀ ਵਾਸ਼ਿੰਗ ਮਸ਼ੀਨ ਇਹਨਾਂ ਕੋਲੇ ਕਿਹੜਾ ਸਰਫ ਐਕਸਲ ਇਹਨਾਂ ਕੋਲੇ ਹੈ ਕਿ ਉਹ ਸਾਰੇ ਦਾਗ ਸਾਫ਼ ਹੋ ਜਾਂਦੇ ਹੈ, ਸਾਰੇ ਦੋਸ਼ ਧੁੱਲ ਜਾਂਦੇ ਹੈ ਤੇ ਇਹਨਾਂ ਦੀ ਪਾਰਟੀ ਜਦੋਂ ਲੀਡਰ ਸ਼ਾਮਿਲ ਹੋ ਜਾਂਦਾ ਉਹ ਦੁੱਧ ਧੋਤਾ ਹੋ ਜਾਂਦਾ ਹੈ। ਸੋ ਇਹ ਸਾਨੂੰ ਵੀ ਦੱਸਣ ਵੀ ਕਿਹੜੀ ਵਾਸ਼ਿੰਗ ਮਸ਼ੀਨ ਹੈ ਤੇ ਇੰਟਰਨਲ ਪ੍ਰੋਟੈਸਟ ਚੜ ਗਈ ਹੈ ਸੁਨੀਲ ਜੀ ਇਹਨਾਂ ਦੀ ਪਾਰਟੀ ਦੇ ਵਿੱਚ। ਤੁਸੀਂ ਦੇਖੋ ਜਿਹੜੇ ਕੱਲ ਦੇ ਆਏ ਸੀ ਲੀਡਰ ਕਾਂਗਰਸ ਤੋਂ, 6 ਸਟੇਟ ਵਾਈਸ ਪ੍ਰੈਜ਼ੀਡੈਂਟ ਲਾਤੇ, 1 ਜਨਰਲ ਸੈਕਟਰੀ ਲਾਤਾ, 1 ਸਟੇਟ ਸੈਕਟਰੀ ਲਾਤਾ, 2-3 ਸਪੋਕਸਪਰਸਨ ਲਾਤੇ ਤੇ ਇਹਨਾਂ ਦੇ ਲੀਡਰਸ ਪੁਰਾਣੇ ਬੀਜੇਪੀ ਦੇ ਜਿਨ੍ਹਾਂ ਨੇ ਦਰੀਆਂ ਵਿਛਾਈਆਂ, ਜਿਨ੍ਹਾਂ ਨੇ ਖੂਨ ਡੋਲਿਆ ਪਾਰਟੀ ਲਈ ਦਹਾਕਿਆਂ ਤੋਂ, ਉਹ ਕਹਿ ਰਹੇ ਆ ਵੈਟਰਨ ਇਗਨੋਰ ਹੋ ਗਏ ਸਾਰੇ, ਜਿਹੜੇ ਅਸਲ ਲੀਡਰ ਸੀ ਟਕਸਾਲੀ ਬੀਜੇਪੀ ਸਾਰੇ ਇਗਨੋਰ ਹੋ ਗਏ। ਸੁਖਮੰਦਰ ਗਰੇਵਾਲ ਸਾਹਿਬ ਨੇ ਤਾਂ ਔਨ ਰਿਕਾਰਡ ਬਿਆਨ ਵੀ ਦਿੱਤਾ ਕਿ ਵੈਟਰਨਸ ਹੈਵ ਬੀਨ ਇਗਨੋਰਡ। ਸੋ ਇੱਥੇ ਵੀ ਜੁੱਟ ਬਣ ਲੱਗ ਗਏ, ਫੈਕਸ਼ਨ ਬਣ ਲੱਗ ਗਏ, ਗਰੁੱਪ ਬਣ ਲੱਗ ਗਏ, ਇੰਟਰਨਲ ਪ੍ਰੋਟੈਸਟ ਸ਼ੁਰੂ ਹੋ ਗਿਆ। ਉਹ ਕਹਿੰਦੇ ਸਰ ਇਹਨਾਂ ਨੇ ਕੀਤਾ ਕਿ ਇਹ ਕੱਲ੍ਹ ਦੇ ਆਇਆ, ਤੁਸੀਂ ਇੰਨੀ ਆਪਣਾ ਵੱਡੀਆਂ ਵੱਡੀਆਂ ਪੋਸਟਾਂ ਦਿੱਤੀਆਂ।